ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ, ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ TV ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜ੍ਹੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ TV। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ SDM ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਅਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ੍ਹ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ,
ਜਿੱਥੇ ਰੇਤ ਪਈ ਹੈ ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ $1 ਲੱਖ, ਦੁਧਾਰੂ ਪਸ਼ੂ ਦਾ $1 ਲੱਖ, ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ, ਮੰਗ ਪੱਤਰ ਨਹੀਂ ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਅਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਅਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਂਗਾ, ਇਸੇ ਕਰਕੇ ਬਿਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ, ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ, ਹਰ ਇੱਕ ਨੂੰ ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ, ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਅਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ
2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਹੁੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗੜ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇ ਕੰਡਾ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਹੀ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ, ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ, ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਾਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ, ਇਹ ਗਲਤ ਹੈ, ਜਮਾਂ ਗਲਤ ਹੈ। ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ, ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ। ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ। ਜਿਵੇਂ ਹੁਣ ਹੋ ਰਿਹਾ, ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ, ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ, ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ। ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ। ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ।
ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ CPI ਨਾਲ ਆ, CPI ਮਾਸਟਰ ਬਾਬੂਸਾ ਨਾਲ, ਮਾਸਟਰ ਬਾਬੂ ਇਹਦੇ ਨਾਲ। ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ, ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਆ? ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ ਹੈ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਅੱਜ ਲੀਡਰਸ਼ਿਪ ਜਿਹੜੀ ਲੀਡਰਸ਼ਿਪ ਹੈ, ਅੱਜ ਤਾਂ ਪੈਸਾ ਕਮਾ ਰਹੀ ਹੈ। ਆਪ ਦੀ ਖਾਤਰ ਬਣਦਾ ਲੀਡਰ, ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ BJP 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ। ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ
ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ ਜਿਹੜੇ ਸਾਬਕਾ ਸੀਐਮ ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। ਐਮਐਲਏ ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 ਐਮਐਲਏ ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਸ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਇੱਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ,
ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉੱਥੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ, ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬੀਜਾਂਗੇ, ਇਸੇ ਕਰਕੇ ਬੀਜਾਂਗੇ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ ਕਾਂਗੜ ਸਾਹਿਬ ਨੂੰ, ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ।
ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਪਹੁੰਚਦਾ ਕਰਾਂਗੇ, ਰਾਜਸਥਾਨ 'ਚ ਉਹਦਾ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ ਹੈ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ, ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ, ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ, ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ। ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ, ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ, ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਨਹੀਂ ਤਾਂ ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਮਲੇ ਆ, ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ, ਇਹ ਗਲਤ ਹੈ, ਜਮਾਂ ਗਲਤ ਹੈ। ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ, ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਵੀ ਲੱਗਦਾ ਨਹੀਂ ਵੀ ਵੰਡੀਆਂ ਪੈ ਗਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ, ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ, ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ, ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ, ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਅਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਅਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਆ? ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ,
ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ, ਇਹੀ ਧਰਮ ਕਮਾਇਆ ਹੈ। ਠੀਕ ਹੈ, ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਹਿੰਦੂ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ, ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ, ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਅੱਜ ਜਿਹੜੀ ਲੀਡਰਸ਼ਿਪ ਹੈ, ਅੱਜ ਆ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ, ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ। ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ, ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ
2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। ਐਮਐਲਏ ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ, ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 ਐਮਐਲਏ ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਇਹ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉੱਥੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ।
ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫੇਰ ਜਿਹੜੀਆਂ ਪਨੀਰੀਆਂ ਨੇ ਉਹ ਫੇਰ ਹੜਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ, ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ ਤੇ ਪਨੀਰੀਆਂ ਬਿਜਾਂਗਾ, ਇਸੇ ਕਰਕੇ ਬਿਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ, ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ, ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਕਾਰਨ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇ ਖੰਡਾ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ, ਅਸੀਂ ਦਰਿਆ ਦਾ ਏਰੀਆ ਪਾਈ ਬੈਠੇ ਸੀ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ, ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ।
ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ ਸਾਡਾ ਸੋ ਇਹ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ ਅਸੀਂ ਸੂਝਵਾਨ ਬੰਦੇ ਆ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਨਹੀਂ ਤਾਂ ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਾਮਣੇ ਆ, ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ, ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਵੀ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬਣੇ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂਸਾ ਨਾਲ। ਮਾਸਟਰ ਬਾਬੂਸਾ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ।
ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ ਹਾਂ ਤਾਂ? ਮੰਨਦੇ ਹਾਂ ਅਸੀਂ ਪੰਜ। ਮੈਂ ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਅੱਜ ਲੀਡਰਸ਼ਿਪ ਜਿਹੜੀ ਲੀਡਰਸ਼ਿਪ ਹੈ, ਅੱਜ ਆ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ, ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ੍ਹ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ। ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ, ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ
ਵਿਧਾਇਕਾਂ ਪ੍ਰਤੀ ਹੈਗਾ ਗਾ ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਸ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ੍ਹ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਏ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ? ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਈਆਂ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਅਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ, ਅਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਈਆਂ, ਇਸੇ ਕਰਕੇ ਬਿਜਾਈਆਂ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ।
ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਝ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ। ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਹੈ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੀ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ। ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ। ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਾਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ।
ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਇਹ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ। ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ, ਇਹਦੇ 'ਚ ਕੀ ਗੱਲ ਹੈਗੀ ਹੈਗੀ। ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ। ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਜ਼ਿਆਦਾ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ ਅੱਜ ਤਾਂ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ BJP 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲ ਪੈਸਾ ਹੈ, ਉਹ ਆਪਦਾ ਚਲਾਈਆਂ ਨੇ ਤੋਰੀ ਫੁਲਕਾ।
ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ, ਕਿਸਾਨੀ ਅੰਦੋਲਨ ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ, ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਹੈ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ, ਇੱਥੇ ਸੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ, ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ। ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ, ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ ਜੀ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਹਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ, ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ,
ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ ਤੇ ਅੱਜ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ ਜਣੀ। ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਏ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉੱਥੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ, ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬੀਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬੀਜਾਂਗੇ, ਇਸੇ ਕਰਕੇ ਬੀਜਾਂਗੇ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ, ਹਰ ਇੱਕ ਨੂੰ ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ,
ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੇ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ, ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17.5 ਵੀ ਮਿਲੇ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ, ਹਮੇਸ਼ਾ ਹੀ ਤੁਸੀਂ ਚੱਕੀ ਰੱਖਦੇ ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਗੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੀ ਹੈ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ, ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ, ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ। ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਾਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ, ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਵੀ ਵੰਡੀਆਂ ਪਈਆਂ। ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ, ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ। ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ। ਜਿਵੇਂ ਹੁਣ ਹੋ ਰਿਹਾ, ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ, ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ, ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ। ਚਾਹੁੰਦੇ ਆ, ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ,
ਸੋਵੀਅਤ ਸੰਘ ਬਣਿਆ ਨਹੀਂ, ਉਹ ਕਾਮਰੇਡਾਂ ਦਾ ਹੀ ਸੋਚ ਸੀ। ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ ਇਹ ਹੈ। ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ। ਹਾਂ ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ, ਇਹਦੇ 'ਚ ਕੀ ਗੱਲ ਹੈਗੀ ਤਾਂ ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ। ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ ਆ, CPI ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਆ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਲੀਡਰਸ਼ਿਪ ਅੱਜ ਜਿਹੜੀ ਲੀਡਰਸ਼ਿਪ ਹੈ ਅੱਜ ਤਾਂ ਪੈਸਾ ਕਮਾ ਰਹੀ ਹੈ। ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ BJP 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ। ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਦਸਸ਼ਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ। ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ। ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ।
ਤਾਂ ਇੱਕ ਚੇਤਾਵਨੀ ਪੱਤਰ ਆ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਕੇ ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾਂ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜ੍ਹੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜ ਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਅਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ੍ਹ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮਾਈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ।
ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ ਮੈਨ ਗਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ, ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਘੜੇ ਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ, ਮੰਗ ਪੱਤਰ ਨਹੀਂ ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉੱਥੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ ਹੈ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬੀਜਾਂਗੇ, ਇਸੇ ਕਰਕੇ ਬੀਜਾਂਗੇ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ, ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ, ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੇ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ।
ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ, ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇ ਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਹੀ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ, ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ, ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ, ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ, ਇਹ ਗਲਤ ਹੈ, ਜਮਾਂ ਗਲਤ ਹੈ। ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ, ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ, ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੇ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ। ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ
ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕੁ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ, ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ, ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਆ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ ਹੈ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਹੈ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ, ਅੱਜ ਤਾਂ ਪੈਸਾ ਕਮਾ ਰਹੀ ਹੈ। ਆਪ ਦੀ ਖਾਤਰ ਬਣਦਾ ਲੀਡਰ ਉਹ, ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ BJP 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ। ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ੍ਹ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ।
ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ ਜਿਹੜੇ ਸਾਬਕਾ ਸੀਐਮ ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। ਐਮਐਲਏ ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 ਐਮਐਲਏ ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ,
ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਂਗਾ, ਇਸੇ ਕਰਕੇ ਬਿਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ, ਹਰ ਇੱਕ ਨੂੰ ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੇ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਹੈ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ।
ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਪਹੁੰਚਦਾ ਕਰਾਂਗੇ, ਰਾਜਸਥਾਨ 'ਚ ਉਹਦਾ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਦੇ ਕੇ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ ਹੈ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ, ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ, ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ, ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ। ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ, ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ, ਇਹ ਗਲਤ ਹੈ, ਜਮਾਂ ਗਲਤ ਹੈ। ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ, ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਰ ਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਹਾਂ, ਆਪ ਮੰਨਦੇ ਹਾਂ। ਬਿਲਕੁਲ ਹਾਂ, ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ। ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂਸਾ ਨਾਲ। ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕੁ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਅਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਅਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ,
ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ, ਇਹੀ ਧਰਮ ਕਮਾਇਆ ਹੈ। ਠੀਕ ਹੈ, ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਹਿੰਦੂ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ, ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ, ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਅੱਜ ਜਿਹੜੀ ਲੀਡਰਸ਼ਿਪ ਹੈ, ਅੱਜ ਤਾਂ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ, ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ
2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ, ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। ਐਮਐਲਏ ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ, ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੁਸੀਂ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 ਐਮਐਲਏ ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਸ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਇੱਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ੍ਹ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਏ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ।
ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬੀਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ, ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ ਤੇ ਪਨੀਰੀਆਂ ਬੀਜਾਂਗੇ, ਇਸੇ ਕਰਕੇ ਬੀਜਾਂਗੇ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ, ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ, ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ ਕਾਂਗਰਸ ਸਾਹਿਬ ਨੂੰ, ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ। ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇ ਕੰਡਾ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ।
ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ, ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਆ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ, ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਮਲੇ ਆ, ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ, ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ, ਆਜ਼ਾਦੀ ਦੇ ਵਿੱਚ ਵੀ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ, ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ, ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ, ਉਹਨਾਂ ਨੇ ਜ਼ਹਿਰ ਘੋਲਤੀ ਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ, ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ, ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਹਾਂ, ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਅਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਅਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ।
ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ ਹਾਂ ਤਾਂ? ਮੰਨਦੇ ਹਾਂ ਅਸੀਂ ਪੰਜ। ਮੈਂ ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਜ਼ਿਆਦਾ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਅੱਜ ਲੀਡਰਸ਼ਿਪ ਜਿਹੜੀ ਲੀਡਰਸ਼ਿਪ ਹੈ, ਅੱਜ ਤਾਂ ਪੈਸਾ ਕਮਾ ਰਹੀ ਹੈ। ਆਪ ਦੀ ਖਾਤਰ ਬਣਦਾ ਲੀਡਰ ਉਹ, ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ, ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਹੈ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ ਜੀ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ। ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ, ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ
ਵਿਧਾਇਕਾਂ ਪ੍ਰਤੀ ਹੈਗਾ ਗਾ ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਸ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ੍ਹ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮਾਈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਏ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮਾਈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਇਹ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਇਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ? ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਇਹ ਮੰਨ ਕੇ ਬਿਜਾਈਆਂ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਅਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ, ਅਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਈਆਂ, ਇਸੇ ਕਰਕੇ ਬਿਜਾਈਆਂ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ।
ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਝ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ। ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ। ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਹੀ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਇਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ। ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ।
ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਇਹ ਲੱਗਦਾ ਨਹੀਂ ਆ ਵੀ ਵੰਡੀਆਂ ਪੈ ਗਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਹਾਂ, ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ ਹੈ? ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਿੰਘ ਨਾਲ। ਮਾਸਟਰ ਬਾਬੂ ਸਿੰਘ ਇਹਦੇ ਨਾਲ। ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਅਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਅਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਜ਼ਿਆਦਾ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ ਅੱਜ ਤਾਂ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ BJP 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ।
ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ, ਕਿਸਾਨੀ ਅੰਦੋਲਨ ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ, ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ, ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਹੈ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ, ਇੱਥੇ ਸੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ, ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ। ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ, ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ ਜੀ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ, ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ, ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ,
ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮਾਈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮਾਈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ। ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ। ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ, ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ? ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਈਆਂ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਈਆਂ, ਇਸੇ ਕਰਕੇ ਬਿਜਾਈਆਂ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ, ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੇ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ, ਹਰ ਇੱਕ ਨੂੰ ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ,
ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਿਆਂ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ, ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17.5 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਬਿਲਕੁਲ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸੇ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਹੁੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ ਕਾਂਗੜ ਸਾਹਿਬ ਨੂੰ, ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ, ਅਸੀਂ ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਇਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ, ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ। ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਖੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਖੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਆ ਵੀ ਵੰਡੀਆਂ ਪਈਆਂ। ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ। ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ।
ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲੈਂਦੇ ਪੰਜਾਬ 'ਚ ਜਾਇਆ ਜਾਵੇ, ਲੈਂਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ, ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੇ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ, ਇਹਦੇ 'ਚ ਕੀ ਗੱਲ ਹੈਗੀ ਹੈਗੀ? ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂਸਾ ਨਾਲ। ਮਾਸਟਰ ਬਾਬੂਸਾ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕੁ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਆ? ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ ਅੱਜ ਤਾਂ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ, ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ।
ਜੀ ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ। ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ, ਤਾਂ ਇੱਕ ਚੇਤਾਵਨੀ ਪੱਤਰ ਆ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ੍ਹ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ ਜੀ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ ਸੀਐਮ ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਏ ਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। ਐਮਐਲਏ ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ੍ਹ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 ਐਮਐਲਏ ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ, ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ
ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ, ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਘੜੇ ਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ, ਮੰਗ ਪੱਤਰ ਨਹੀਂ ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ ਹੈ, ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬੀਜਾਂਗੇ, ਇਸੇ ਕਰਕੇ ਬੀਜਾਂਗੇ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ, ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ, ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੇ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ
ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਹਾਂ ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ ਕਾਂਗੜ ਸਾਹਿਬ ਨੂੰ, ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇ ਕੰਡਾ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਹੀ ਬੈਠੇ ਸੀ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਇਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਆ ਵੀ ਵੰਡੀਆਂ ਪੈ ਗਈਆਂ। ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ। ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਕਹਿੰਦੇ। ਇਹਦਾ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ, ਇਹਦੇ 'ਚ ਕੀ ਗੱਲ ਹੈਗੀ ਤਾਂ ਹੀ ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ CPI ਨਾਲ ਆ, CPI ਮਾਸਟਰ ਬਾਬੂ ਸਾਹਿਬ ਨਾਲ, ਮਾਸਟਰ ਬਾਬੂ ਇਹਦੇ ਨਾਲ। ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕੁ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ, ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਆ? ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ ਹੈ। ਠੀਕ ਹੈ, ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਨਹੀਂ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ, ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਹੈ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਲੀਡਰਸ਼ਿਪ ਅੱਜ ਜਿਹੜੀ ਲੀਡਰਸ਼ਿਪ ਹੈ, ਅੱਜ ਤਾਂ ਪੈਸਾ ਕਮਾ ਰਹੀ ਹੈ। ਆਪ ਦੀ ਖਾਤਰ ਬਣਦਾ ਲੀਡਰ, ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ, ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ, ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਆੜੀਆਂ ਅੱਜ ਤਾਂ ਆ ਗਏ ਨਾਲ, ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ। ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ।
ਇਹ ਮੁਆਵਜ਼ਾ ਦੇ ਦੇਣ ਉਹਨੂੰ ਲੱਖ ਰੁਪਈਆ, ਮੁਆਵਜ਼ਾ ਦੇ ਦੇਣ 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ, ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ TV ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ TV। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਸ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਇੱਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ ਉਹਨੂੰ ਲੱਖ ਰੁਪਈਆ, ਮੁਆਵਜ਼ਾ ਦੇ ਦੇਣ 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ,
ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਇਹ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ, ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਂਗਾ, ਇਸੇ ਕਰਕੇ ਬਿਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ, ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ, ਹਰ ਇੱਕ ਨੂੰ ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੇ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ। ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ ਕਾਂਗੜ ਸਾਹਿਬ ਨੂੰ, ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਹੈ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ,
ਕੋਈ ਸੂਏ ਤਕੜੇ ਕਰਦੇ, ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ ਤੇ ਜਾਊ, ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਪਹੁੰਚਦਾ ਕਰਾਂਗੇ, ਰਾਜਸਥਾਨ 'ਚ ਉਹਦਾ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ, ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ, ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ, ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ। ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ, ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ, ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਨਹੀਂ ਤਾਂ ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ, ਇਹ ਗਲਤ ਹੈ, ਜਮਾਂ ਗਲਤ ਹੈ। ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ, ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਵੀ ਲੱਗਦਾ ਨਹੀਂ ਵੀ ਵੰਡੀਆਂ ਪੈ ਗਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਰ ਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ। ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਅਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਅਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ,
ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ ਹੈ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ, ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ, ਅੱਜ ਆ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ। ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ।
ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਗੂੰਜਦੀਆਂ ਰਹੀਆਂ, ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। ਐਮਐਲਏ ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ, ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 ਐਮਐਲਏ ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਏ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਇਹ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ
ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫੇਰ ਜਿਹੜੀਆਂ ਪਨੀਰੀਆਂ ਨੇ ਉਹ ਫੇਰ ਹੜਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ, ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ ਤੇ ਪਨੀਰੀਆਂ ਬਿਜਾਂਗਾ, ਇਸੇ ਕਰਕੇ ਬਿਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ, ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ, ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ, ਇਹ ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਹੁੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਹੈ ਭਰਾਵੋ, ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਕਾਰਨ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇ ਕੰਡਾ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ, ਅਸੀਂ ਦਰਿਆ ਦਾ ਏਰੀਆ ਪਾਈ ਬੈਠੇ ਸੀ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ।
ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ, ਜਿਹੜੀ ਸਹੀ ਚੀਜ਼ ਉਹਦੇ ਤੇ ਨਹੀਂ ਬੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ ਸਾਡਾ ਸੋ ਇਹ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ ਅਸੀਂ ਸੂਝਵਾਨ ਬੰਦੇ ਆ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਨਹੀਂ ਤਾਂ ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ ਐਡੇ ਕਾਮਣੇ ਆ, ਅਸੀਂ ਵੀ ਐਂ ਗੱਲ ਕਰਾਂਗੇ। ਨਹੀਂ ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਵੀ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬਣੇ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੇ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ ਇਹਦੇ 'ਚ ਕੀ ਗੱਲ ਹੈਗੀ। ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ। ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ।
ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ ਹਾਂ ਤਾਂ? ਮੰਨਦੇ ਹਾਂ ਅਸੀਂ ਪੰਜ। ਮੈਂ ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਸਾਰੇ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲਿਆਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਹੁਣ ਵਾਲੀ ਅੱਜ ਲੀਡਰਸ਼ਿਪ ਜਿਹੜੀ ਲੀਡਰਸ਼ਿਪ ਹੈ, ਅੱਜ ਆ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸ? ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ, ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ? ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ। ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦੇਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹਨੂੰ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ। ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ, ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ
ਵਿਧਾਇਕਾਂ ਪ੍ਰਤੀ ਹੈਗਾ ਗਾ ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਸ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਆ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਇਹ ਸਰਕਾਰ ਦਾ ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ੍ਹ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬੱਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਅਤੇ ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਏ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਅਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਅਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉੱਥੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਅਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ? ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਅਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ, ਅਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਂਗਾ, ਇਸੇ ਕਰਕੇ ਬਿਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ।
ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਝ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਏ ਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਕਹਿੰਦੇ ਗੁਲਾਬੀ ਸੁੰਡੀ ਦਾ ਕਹਿੰਦੇ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ। ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀਕੇ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗਰਸ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ। ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੀ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਦੋਂ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ। ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ ਸੀ, ਦਰਿਆ ਦਾ ਏਰੀਆ ਪਾਈ ਬੈਠੇ ਸੀ ਲੋਕ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਇਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਹਾਂ, ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ। ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਾਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ।
ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਇਹ ਲੱਗਦਾ ਨਹੀਂ ਵੀ ਵੰਡੀਆਂ ਪਈਆਂ, ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ। ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਆਏ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ, ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਹਾਂ, ਆਪ ਮੰਨਦੇ ਹਾਂ। ਬਿਲਕੁਲ। ਹਾਂ, ਇਹਦੇ 'ਚ ਕੀ ਗੱਲ ਹੈਗੀ ਹੈਗੀ? ਕਿੱਥੇ ਹੁਣ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂ ਸਾਹਿਬ ਨਾਲ। ਮਾਸਟਰ ਬਾਬੂ ਸਾਹਿਬ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਹੋਰ ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਅਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਅਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਜ਼ਿਆਦਾ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਲੈਣ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ ਅੱਜ ਤਾਂ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ। ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ ਛਾਲਾਂ ਕਿਉਂ ਮਾਰੀਆਂ BJP 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲ ਪੈਸਾ ਹੈ, ਉਹ ਆਪਦਾ ਚਲਾਈਆਂ ਨੇ ਤੋਰੀ ਫੁਲਕਾ।
ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ, ਕਿਸਾਨੀ ਅੰਦੋਲਨ ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ, ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਕਾਮ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ, ਰਲ ਕੇ ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਹੈ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ, ਇੱਥੇ ਸੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ, ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ, ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ। ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ, ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹਨੂੰ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ, ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ, ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਹਾਂ ਦੇ ਵਿੱਚ ਚੜਿਆ ਵਾ, ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ, ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ,
ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ ਐਮਐਲਏ ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ, 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ, ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮਾਈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ। ਮਾਈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ, ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ। ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ। ਦੁਧਾਰੂ ਪਸ਼ੂ ਦਾ ਲੱਖ ਰੁਪਈਆ। ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਗੜੇਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ। ਮੰਗ ਪੱਤਰ ਨਹੀਂ, ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ੍ਹ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਇਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ, ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ? ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜ੍ਹਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਈਆਂ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬਿਜਾਈਆਂ, ਇਸੇ ਕਰਕੇ ਬਿਜਾਈਆਂ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ, ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ, ਹਰ ਇੱਕ ਨੂੰ ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ,
ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਾ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ, ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17.5 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਬਿਲਕੁਲ ਚੱਕੀ ਰੱਖਦੇ ਹੋ। ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸੇ ਕਰਕੇ ਦਿੱਤੇ ਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜੇ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਆ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜ੍ਹਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਹੁੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ, ਕਾਂਗੜ ਸਾਹਿਬ ਨੂੰ ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ। ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ। ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ, ਅਸੀਂ ਦਰਿਆ ਦਾ ਏਰੀਆ ਪਾਹੀ ਬੈਠੇ ਸੀ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਇਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ, ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ, ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ। ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ, ਇਹ ਗਲਤ ਹੈ, ਜਮਾਂ ਗਲਤ ਹੈ। ਇਹ ਤਾਂ ਐਵੇਂ ਪ੍ਰਾਪੇਗੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਗੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ। ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਆ ਵੀ ਵੰਡੀਆਂ ਪੈ ਗਈਆਂ। ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ, ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ। ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਆ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ, ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ, ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ।
ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲੈਂਦੇ ਪੰਜਾਬ 'ਚ ਜਾਇਆ ਜਾਵੇ, ਲੈਂਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ ਛੋਟੇ ਦੇਸ਼ ਉਹਨੇ ਨਾਲ ਰਲਾ ਕੇ ਸੋਵੀਅਤ ਸੰਘ ਬਣ ਗਿਆ। ਅਸੀਂ ਤਾਂ ਕਹਿੰਦੇ ਆ ਸਾਰਾ ਲੰਕਾ, ਪਾਕਿਸਤਾਨ, ਬੰਗਲਾਦੇਸ਼ ਇੱਕ ਹੋਵੇ। ਇਹ ਚੀਜ਼ ਹੈ ਸਾਡੀ ਤਾਂ ਸੋਚ, ਇਹ ਹੈ ਸਾਡੀ ਤਾਂ ਕਿਸੇ ਧਰਮ ਨਾਲ, ਕਿਸੇ ਜਾਤੀ ਨਾਲ, ਕਿਸੇ ਸਿਆਸਤ ਨਾਲ ਕੋਈ ਨਹੀਂ। ਸਿਆਸਤ ਸੱਚੀ ਸਿਆਸਤ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਦੀ ਮਤਲਬ ਭਲਾਈ ਕਰੇ। ਕਾਮਰੇਡ ਕਹਿੰਦੇ ਕਿ ਦਾਤੀ ਥੋੜੇ ਵਾਲੀ ਪਾਰਟੀ ਅੱਜ ਕਹਿੰਦੇ ਨਿਰੇ ਹੀ ਕਾਮਰੇਡ ਬਣ ਗਏ, ਉਹਦੇ ਵਿੱਚੋਂ ਨਿਰੇ ਹੀ ਲਾਲ ਝੰਡੇ ਨਿਕਲੇ ਕਹਿੰਦੇ। ਇਹ ਤਾਂ ਹੈਗਾ ਹੀ ਹੈ। ਇਹਦੇ 'ਚ ਤਾਂ ਮੈਂ ਝੂਠ ਨਹੀਂ ਬੋਲ ਸਕਦਾ ਕਿ ਬਹੁਤ ਜ਼ਿਆਦਾ ਗਰੁੱਪ ਬਣ ਗਏ ਹੈਗੇ ਆ। ਗਰੁੱਪ ਬਣਨ ਦੇ ਨਾਲ ਜੇ ਟੱਬਰ ਅੱਡੋ ਅੱਡ ਹੀ ਹੁੰਦਾ ਹੈ ਤਾਂ ਫਿਰ ਕਮਜ਼ੋਰ ਹੀ ਹੁੰਦਾ। ਇਸ ਵਾਸਤੇ ਅੱਜ ਜਿਹੜੀ ਮੰਨਦੇ ਹੋ ਵੀ ਕਮਜ਼ੋਰ ਹੋ ਗਿਆ ਕਾਮਰੇਡ? ਹਾਂ ਅੱਜ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਗਰੁੱਪਾਂ ਦੇ ਵਿੱਚ ਵੰਡ ਹੋ ਕੇ ਕਮਜ਼ੋਰ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤਾਂ ਅਸੀਂ ਆਪ ਪੜਚੋਲ ਕਰਦੇ ਆਪ ਮੰਨਦੇ ਹਾਂ। ਬਿਲਕੁਲ ਹਾਂ, ਇਹਦੇ 'ਚ ਕੀ ਗੱਲ ਹੈਗੀ ਕਿੱਥੇ ਆਜ਼ਾਦੀ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਸੀ, ਜੇ ਇੱਕ ਸੀ ਤਾਂ ਹੀ ਸੀ। ਉਹਦੇ ਵਿੱਚੋਂ ਐਮ ਨਿਕਲੇ, ਐਮ ਦੇ ਵਿੱਚੋਂ ਨਕਸਲਾਈਟ ਲਏ, ਨਕਸਲਾਈਟ ਤੋਂ ਬਾਅਦ ਹੋਰ ਬਥੇਰੇ ਗਰੁੱਪ ਨਿਕਲੇ। ਤੁਸੀਂ ਕਿਹੜੇ ਗਰੁੱਪ ਨਾਲ ਸੰਬੰਧਿਤ ਰੱਖਦੇ ਹੋ? ਕਿਹੜਾ ਗਰੁੱਪ ਆ ਜਿਹੜਾ? CPI ਨਾਲ, ਮਾਸਟਰ ਬਾਬੂਸਾ ਨਾਲ। ਮਾਸਟਰ ਬਾਬੂਸਾ ਇਹਦੇ ਨਾਲ ਕੀ ਲੱਗਦਾ ਹੈਗਾ ਜਿਹੜਾ CPI ਆ ਕਿੰਨਾ ਕਿ ਜਿਹੜਾ ਕਿ ਹੱਕਾਂ ਦੇ ਲਈ ਅੱਗੇ ਆ ਰਹੀ ਆ? ਕਿਉਂਕਿ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲੱਗੇ, ਪਰ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਆ ਉਦੋਂ ਕਿਸਾਨ ਆਪਣੇ ਝੰਡੇ ਚੱਕ ਕੇ ਖੜੇ ਹੋ ਜਾਂਦੇ ਆ। ਜਦੋਂ ਕਿਤੇ ਲਵਾਈ ਦੀ ਗੱਲ ਆਉਂਦੀ ਆ, ਝੋਨੇ ਦੀ ਜਾਂ ਚੁਗਾਈ ਦੀ ਗੱਲ ਆਉਂਦੀ ਆ, ਉਦੋਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਕਈ ਥਾਵਾਂ 'ਤੇ ਅਜਿਹਾ ਹੋਇਆ ਨਾ। ਕਾਮਰੇਡਾਂ ਦੇ ਵਿੱਚ ਨਹੀਂ ਇਹ ਗੱਲ ਹੈ। ਕਾਮਰੇਡਾਂ ਦੀ ਏਕਤਾ ਕਿਸਾਨ ਮਜ਼ਦੂਰ ਦਾ ਹੀ ਨਾਰਾ ਹੈ। ਕਿਸਾਨ ਮਜ਼ਦੂਰ ਤੋਂ ਵੱਖਰਾ ਨਾਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਗਲਤ ਹੈ ਗੱਲ। ਧਰਮ ਕੀ ਆ? ਲੋਕ ਜਿਹੜੇ ਹੈ ਕਾਮਰੇਡ ਦਾ ਧਰਮ ਕੀ? ਅੱਜ ਕੁਦਰਤੀ ਤੁਸੀਂ ਮਿਲ ਗਏ ਹੋ। ਹਾਂ, ਕਾਮਰੇਡ ਦਾ ਧਰਮ ਕੀ ਆ? ਧਰਮ ਲੋਕਾਂ ਦੀ ਸੇਵਾ ਕਰਨਾ, ਇਹ ਧਰਮ ਹੈ। ਠੀਕ ਹੈ ਨਹੀਂ? ਹੋਰ ਧਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ, ਵੰਡ ਛਕਣਾ, ਹਰੇਕ ਨੂੰ ਬਰਾਬਰ ਕਰਨਾ, ਇਹੀ ਧਰਮ ਹੈ ਕਾਮਰੇਡਾਂ ਦਾ। ਇਹੀ ਧਰਮ ਕਮਾਇਆ। ਠੀਕ ਹੈ। ਇਸ ਵਾਸਤੇ ਜਿਹੜਾ ਆਪਣਾ 1900 ਤੋਂ ਪਹਿਲਾਂ ਜਿਹੜੀ ਇਹ ਲਹਿਰ ਚੱਲੀ ਹੈ ਆਪਣੇ ਦੁਨੀਆ ਪੱਧਰ 'ਤੇ, ਉਹ ਲਾਲ ਝੰਡਾ ਹੀ ਸੀ ਜਿਹਨੇ ਮਤਲਬ ਗੁਲਾਮੀਆਂ ਖਤਮ ਕਰੀਆਂ ਤੇ ਲੋਕ ਦੇਸ਼ ਆਜ਼ਾਦ ਕਰਾਏ, ਦੁਨੀਆ ਦੇ ਦੇਸ਼ ਆਜ਼ਾਦ ਕਰਾਏ। ਨਾਲੇ ਕਹਿੰਦੇ ਕੇਸਰੀ ਝੰਡਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ। ਇਹ ਬਾਅਦ 'ਚ ਹੀ ਗੱਲ ਹੈ। ਇਹ ਪਹਿਲਾਂ ਦੀ ਗੱਲ ਹੈ ਸੱਚ। ਇਹ ਜਿਹੜਾ ਬੰਦਾ ਸਿੰਘ ਬਹਾਦਰ ਸੀਗਾ ਉਹਨੇ ਵੀ ਕਿਸਾਨੀ ਦੇ ਹੱਕ ਦੇ ਵਿੱਚ ਲੜਾਈ ਲੜੀ ਹੈ। ਉਹਨੇ ਇੱਥੇ ਜਿੱਤ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਮਾਲਕੀ ਹੱਕ ਦਿੱਤੇ। ਉਹਨੂੰ ਅਸੀਂ ਮੰਨਦੇ ਹਾਂ। ਉਹਦੇ ਅਸੀਂ ਮਤਲਬ ਜਿਹੜੀ ਉਹਦੀ ਸਿਧਾਂਤ ਹੈ ਉਹਨੂੰ ਮੰਨਦੇ ਹਾਂ ਵੀ ਬੰਦਾ ਸਿੰਘ ਬਹਾਦਰ ਜਿਹੜਾ ਉਹ ਕਿਸਾਨਾਂ ਦੇ ਲਈ ਲੜਾਈ ਉਹਨੇ ਲੜੀ ਹੈ। ਪੰਜ ਕਕਾਰਾਂ ਨੂੰ ਵੀ ਮੰਨਦੇ ਹੋਵੋਗੇ ਫਿਰ? ਹਾਂ, ਮੰਨਦੇ ਹਾਂ ਅਸੀਂ। ਪਹਿਲਾਂ ਤਾਂ ਕਹਿ ਚੁੱਕਿਆ ਵੀ ਸਾਡੇ 'ਚ ਬਹੁਤ ਜ਼ਿਆਦਾ ਅੰਮ੍ਰਿਤਧਾਰੀ ਸੀ। ਹਰਸਿਉਂ ਭੱਠਲ ਅੰਮ੍ਰਿਤਧਾਰੀ ਸੀ, ਪ੍ਰਤਾਪ ਸਿੰਘ ਧਨੌਲਾ ਅੰਮ੍ਰਿਤਧਾਰੀ ਸੀ, ਹੋਰ ਬੜੇ ਅੰਮ੍ਰਿਤਧਾਰੀ ਸੀ। ਠੀਕ ਹੈ ਨਹੀਂ? ਹਾਂ, ਜਿਹੜੇ ਪੁਰਾਣੇ ਇੱਕ ਚੀਜ਼ ਇਹ ਹੈ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਕਾਮਰੇਡੀ ਸੀ, ਉਹ ਇਮਾਨਦਾਰ ਬੰਦੇ ਸੀ। ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਆਜ਼ਾਦੀ ਲੈਂਦੀ, ਆਜ਼ਾਦੀ ਦੇ ਤੋਂ ਬਾਅਦ ਫਿਰ ਵੀ ਲੋਕਾਂ ਦੀ ਸੇਵਾ ਕਰੀ ਹੈ। ਅੱਜ ਜਿਹੜੀ ਲੀਡਰਸ਼ਿਪ ਹੈ ਅੱਜ ਤਾਂ ਪੈਸਾ ਕਮਾ ਰਹੀ ਹੈ, ਆਪ ਦੀ ਖਾਤਰ ਬਣਦਾ ਲੀਡਰ। ਉਹ ਤੇਰੀ ਮੇਰੀ ਖਾਤਰ ਨਹੀਂ ਬਣਦਾ। ਕੋਈ ਵੀ ਹੋਵੇ, ਕੋਈ ਵੀ ਹੈ, ਚਾਹੇ ਜਾਂ ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰਾ, ਹਰ ਲੀਡਰ ਆਪ ਦੀ ਖਾਤਰ ਕੰਮ ਕਰ ਰਿਹਾ, ਪੈਸਾ ਇਕੱਠਾ ਕਰ ਰਿਹਾ, ਪੈਸੇ ਨੂੰ ਬਚਾਉਣ ਵਾਸਤੇ। ਹੁਣ ਕਿੱਧਰ ਗਏ ਕਾਂਗਰਸੀ? ਛਾਲਾਂ ਕਿਉਂ ਮਾਰੀਆਂ ਬੀਜੇਪੀ 'ਚ? ਪੈਸਾ ਬਚਾਉਣਾ ਉਹਨਾਂ ਨੇ। ਕਾਮਰੇਡ ਕਿਉਂ ਖਤਮ ਹੋ ਗਏ ਫਿਰ? ਕਾਮਰੇਡ ਖਤਮ ਹੋ ਗਏ, ਇਮਾਨਦਾਰੀ ਨੇ ਖਤਮ ਕਰਿਆ। ਇਮਾਨਦਾਰ ਬੰਦਾ ਅੱਜ ਖਤਮ ਹੈ। ਬੇਈਮਾਨ ਦਾ ਯੁੱਗ ਆ ਗਿਆ। ਬੇਈਮਾਨ ਬੰਦਿਆਂ ਕੋਲੇ ਪੈਸਾ ਹੈ, ਉਹ ਆਪਦਾ ਚਲਾਈ ਜਾਂਦੇ ਤੋਰੀ ਫੁਲਕਾ। ਜਿਹੜਾ ਇਮਾਨਦਾਰ ਬੰਦਾ ਹੈ ਉਹ ਨਹੀਂ ਅੱਜ ਕਾਮਯਾਬ ਹੋ ਰਿਹਾ, ਉਹਦੇ ਕੋਲ ਪੈਸੇ ਹੀ ਨਹੀਂ। ਕਿਸਾਨੀ ਅੰਦੋਲਨ, ਪੈਸੇ ਦਾ ਯੁੱਗ ਹੋ ਗਿਆ। ਕਿਸਾਨੀ ਅੰਦੋਲਨ ਕਿਹਨੇ ਚਲਾਇਆ? ਕਾਮਰੇਡਾਂ ਨੇ ਜਾਂ ਸਿੱਖਾਂ ਨੇ? ਹਾਂ, ਕਿਸਾਨੀ ਅੰਦੋਲਨ ਖੁਸ਼ਹਸਤੀ ਮੋਰਚਾ ਸੀਗਾ ਜਿਹੜਾ, ਉਹ ਅਸੀਂ ਚਲਾਇਆ ਕਿਸਾਨਾਂ ਨੇ। ਕੋਲੰਦ ਕਿਸਾਨ ਸਭਾ ਸੀ ਜਿਹੜੀ, ਉਹਨੇ ਚਲਾਇਆ। ਸਾਂਝੀ ਪਾਰਟੀ ਸੀ ਉਦੋਂ। ਨਹੀਂ ਹੁਣ ਸਾਨ ਮੇਰਾ ਖਿਆਲ 64-65 ਚ ਲੱਗਿਆ ਸੀ ਉਹ। ਨਹੀਂ 2020 ਵਾਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਇਹ ਤਾਂ ਸਾਰਿਆਂ ਨੇ ਰਲ ਕੇ ਚਲਾਇਆ। ਬਿਲਕੁਲ। ਵੀ ਜਿਹੜਾ ਉਹ ਗੱਲ ਹੋ ਗਈ ਵੀ ਆ ਨਵੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਤੁਰੀਆਂ ਨੂੰ। ਇੱਥੇ ਮੈਂ ਇਹਨਾਂ ਦੇ ਨਾਲ ਹੀ ਸੀ, ਝੰਡੇ ਹੋਰਿਆਂ ਦੇ ਤੇ ਆ ਸਰਜੀਤ ਫੂਲ ਵਗੈਰਾ। ਇੱਥੇ ਜੀ ਲੈਂਡਮਾਰਕ ਬੈਂਕ ਘੇਰੀ ਸੀ, ਮੈਂ ਇਹਨਾਂ ਦਾ ਆੜੀ ਹਾਂ। ਉੱਥੋਂ ਨਾਲ ਤਾਂ ਹੈਗੀਆਂ। ਫਿਰ ਇਹ ਨਵੀਆਂ ਜਥੇਬੰਦੀਆਂ ਜਿਹੜੀਆਂ ਆ ਗਈਆਂ ਹੈਗੀਆਂ, ਇਹ ਕਿਸਾਨੀ ਦੇ ਵਿੱਚ ਅੱਜ ਭਾਰੂ ਹੈ। ਕਿਸਾਨੀ ਇਹਨਾਂ ਦਾ ਅਸਰ ਮੰਨਦੀ ਹੈ। ਹੁਣ ਦੇਖੋ ਕੀ ਲਿਆਉਂਦੀਆਂ, ਕੀ ਕਰਦੀਆਂ।
ਜੀ ਇਹ ਤਾਂ ਪਤਾ ਲੱਗੂ ਨਾ ਰਿਜ਼ਲਟ ਦਾ। ਬਿਲਕੁਲ ਠੀਕ ਹੈ ਨੇ। ਤਾਂ ਸੋ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਰਾਮਪੁਰਾ ਫੂਲ ਤੋਂ, ਜਿੱਥੇ ਗੜਿਆਂ ਦੀ ਮਾਰ ਪਈ, ਜਿੱਥੇ ਹੜ੍ਹਾਂ ਦੀ ਮਾਰ ਪਈ, ਤਾਂ ਇੱਕ ਚੇਤਾਵਨੀ ਪੱਤਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੇ ਗਈਆਂ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ੍ਹ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ। ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹਨੂੰ ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ ਇਹਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ, ਘਰਾਂ ਦੇ ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਏ ਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ। ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ, 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ, ਬੁੱਗਰ, ਚੋਟੀਆਂ, ਦਰਾਜ, ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗਰਸ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ, ਇੰਨਾ ਬਾਣਾ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਪੂੰਝਦੀਆਂ ਰਹੀਆਂ। ਬਿਆਨਬਾਜ਼ੀ ਚੱਲੀ ਜਾਂਦੀ ਹੈ ਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ। ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਹੋ ਤੁਸੀਂ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਰਾਮਪੁਰੇ ਫੂਲ ਦੇ ਵਿੱਚ ਖੜੇ ਹਾਂ। ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਇਹ ਬਲਕਾਰ ਸਿੱਧੂ ਦਾ ਏਰੀਆ ਪੈ ਜਾਂਦਾ। MLA ਆਮ ਆਦਮੀ ਪਾਰਟੀ ਦੇ 92 ਵਿਧਾਇਕ ਸੀ ਜਿਹੜੇ ਉਹ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਤੋਰੇ। ਪਰ ਪੰਜਾਬ ਦੇ ਲੋਕਾਂ ਦਾ ਕਾਫੀ ਗੁੱਸਾ ਗਿਲਾ, ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਗਿਲਾ ਗਾ ਉਹ ਵਿਧਾਇਕਾਂ ਪ੍ਰਤੀ ਹੈਗਾ ਗਾ। ਤਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਡਕੌਂਦਾ ਤੋਂ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ, ਪ੍ਰਧਾਨ ਨੇ, ਸੂਬਾ ਪ੍ਰਧਾਨ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਹਾਲਾਤਾਂ ਦਾ ਜੇਕਰ ਜਾਇਜ਼ਾ ਲਈਏ, ਪੰਜਾਬ ਦੇ ਹਾਲਾਤਾਂ ਦੇ ਵਿੱਚ ਕਿਸਾਨੀ ਹੈ ਜਿਹੜੀ ਉਹ ਹੜ੍ਹ ਗਈ ਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੁਹਾਡਾ ਏਰੀਆ ਜਿਹੜਾ ਕਿ ਗੜਿਆਂ ਦੀ ਮਾਰ ਚੱਲ ਚੁੱਕਿਆ, ਕਿਵੇਂ ਦਾ ਮਾਹੌਲ ਆ ਜਿਹੜਾ ਪੰਜਾਬ ਦਾ ਦਿਖ ਰਿਹਾ? ਕਿਸਾਨ ਖਾਸ ਕਰਕੇ ਕਿਵੇਂ ਆਰਥਿਕ ਹਾਲਤ ਦੇ ਵਿੱਚੋਂ ਦੀ ਨਿਕਲ ਰਹੇ ਨੇ? ਦੇਖੋ, ਜਿੰਨੀਆਂ ਉਮੀਦਾਂ ਆਪ ਸਰਕਾਰ ਤੋਂ ਸੀ ਕਿਸਾਨਾਂ ਨੂੰ, ਜਿੰਨੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ 92 MLA ਜਿਤਾਏ, ਪਰ ਉਹਦੇ 'ਤੇ ਜੇ ਹੁਣ ਮਤਲਬ ਉਤਰਨ ਦੀ ਗੱਲ ਕੀਤੀ ਹੋਵੇ ਕਿ ਕਿੰਨੇ ਕੁ ਖਰੇ ਉਤਰਿਆ, ਮੈਂ ਕਹੂੰਗਾ ਕਿ ਫਸਲਾਂ ਦਾ ਮੁਆਵਜ਼ਾ ਦੇਣ ਦੇ ਵਿੱਚ 0% ਹੈ ਮਤਲਬ ਸਰਕਾਰ ਦਾ, ਹੁਣ ਤੱਕ ਦੀਆਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਇਹਨਾਂ ਦੇ ਵਿੱਚ ਜ਼ਿਆਦਾ ਗੜੇਮਾਰੀ ਹੋਈ ਹੈ। ਜਿਹੜੀ ਇੱਕ ਵੀ ਪੈਸਾ ਲੋਕਾਂ ਦੇ ਖਾਤਿਆਂ 'ਚ ਨਹੀਂ ਦਿੱਤਾ ਇਹਨਾਂ ਨੇ। ਜਿੱਥੇ ਲੋਕਾਂ ਨੇ ਸੰਘਰਸ਼ ਕੀਤਾ, ਇੱਥੇ 55 ਦਿਨ ਬੈਠੇ ਰਹੇ ਆ ਜੈਤੋ ਐਸਡੀਐਮ ਦੇ ਲੋਕ, ਉਹਨਾਂ ਨੇ ਸਿਰਫ 19 ਕਰੋੜ ਰੁਪਈਆ ਆਪਦੇ ਮਤਲਬ ਏਕੇ ਦੇ ਬਲਬੂਤੇ ਆਪਦੇ ਖਾਤਿਆਂ 'ਚ ਪਾਇਆ। ਤੇ ਅੱਜ MLA ਸਾਹਿਬ ਕਹਿ ਰਹੇ ਆ ਕਿ 2.5 ਕਰੋੜ ਰੁਪਈਆ ਰਾਮਪੁਰਾ ਫੂਲ ਲਈ ਆਇਆ ਹੈ। ਉਦੋਂ ਪਤਾ ਲੱਗੂਗਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ। ਅਜੇ ਤੱਕ ਇਹਨਾਂ ਤੋਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਪਰੋਂ ਮਾਰ ਪੈ ਗਈ ਹੜ੍ਹਾਂ ਦੀ। ਇਹ ਹੜ੍ਹਾਂ ਦੀ ਮਾਰ ਬਹੁਤ ਵੱਡੀ ਹੈ। ਜਾਣੀ ਇਹਦੇ ਵਿੱਚ ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਨੁਕਸਾਨੇ ਗਏ, ਇੱਥੋਂ ਤੱਕ ਕਿ ਜ਼ਮੀਨ ਰੋੜੀ ਗਈ ਹੈ। ਜਿੱਥੇ ਬੰਨ ਟੁੱਟੇ ਆ ਨਾ, ਜ਼ਮੀਨ ਦਾ ਪਤਾ ਨਹੀਂ ਲੱਗਦਾ ਕਿ ਮੇਰੀ ਜ਼ਮੀਨ ਕਿੱਥੇ ਸੀ, ਮੇਰੀ ਮੋਟਰ ਕਿੱਥੇ ਸੀ। ਜਾਂ ਤਾਂ ਉਹ 20-20 ਫੁੱਟ 30-30 ਫੁੱਟ ਥੱਲੇ ਡੂੰਘੇ ਚਲੀ ਗਈ ਜ਼ਮੀਨ, ਇੰਨੀ ਰੁੜ ਗਈ। ਅਤੇ ਜਾਂ ਉਹਦੇ ਵਿੱਚ ਇੰਨਾ ਰੇਤ ਇਕੱਠਾ ਹੋ ਗਿਆ
ਕਿ ਪਤਾ ਹੀ ਨਹੀਂ ਲੱਗਦਾ ਕਿੱਥੇ ਤੱਕ ਰੇਤਾ ਹੀ ਰੇਤਾ ਪਿਆ 10-10 ਫੁੱਟ ਉੱਚਾ। ਉਹ ਕਿਸਾਨੀ ਦੇ ਬਸ ਤੋਂ ਬਾਹਰੀ ਗੱਲ ਹੈ। ਇਹ ਮੁਆਵਜ਼ਾ ਦੇ ਦੇਣ, ਉਹਨੂੰ ਲੱਖ ਰੁਪਈਆ ਮੁਆਵਜ਼ਾ ਦੇ ਦੇਣ, 50,000 ਰੁਪਈਆ, ਉਹਦੇ ਨਾਲ ਕੱਖ ਨਹੀਂ ਬਣਦਾ। ਇਹਦਾ ਸਰਕਾਰ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ ਆ ਕਿ ਉਹ ਜਿਹੜੀਆਂ ਜ਼ਮੀਨਾਂ ਹੈ ਰੁੜ ਗਈਆਂ ਜ਼ਮੀਨਾਂ, ਤੇ ਜਿੱਥੇ ਰੇਤ ਪਈ ਹੈ, ਜਿੱਥੇ ਰੇਤ ਪਈ ਹੈ, ਪਹਿਲੀ ਗੱਲ ਤਾਂ ਉਹਨੂੰ ਮੈਨਿੰਗ ਤੋਂ ਛੱਡਣਾ ਚਾਹੀਦਾ। ਉਹ ਕਿਸਾਨ ਦੇ ਖੇਤ ਦੇ ਵਿੱਚ ਆ ਗਈ, ਉਹਨੂੰ ਵੇਚ ਲਿਆ, ਆਪਦਾ ਗੁਜ਼ਾਰਾ ਕਰ ਲਈ, ਉਹਨੂੰ ਇਹਦੇ ਹੇਠੋਂ ਕੱਢਣਾ ਚਾਹੀਦਾ ਮੈਨਿੰਗ ਵਾਲਾ ਜਿਹੜਾ ਕਾਨੂੰਨ ਹੈ ਇਹਨਾਂ ਦਾ। ਤੇ ਦੂਸਰਾ ਸਰਕਾਰ ਹੀ ਉਹਦਾ ਪ੍ਰਬੰਧ ਕਰ ਸਕਦੀ ਹੈ। ਤੇ ਬਾਕੀ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ ਚਾਹੀਦਾ ਹੈ। ਜਿੱਥੇ ਇੱਕ ਫਸਲ ਮਰ ਗਈ ਉਹਨੂੰ ਘੱਟੋ ਘੱਟ 50,000 ਰੁਪਈਆ, ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ, 2 ਫਸਲਾਂ ਖਤਮ ਹੈ, ਉਹਨੂੰ ਲੱਖ ਰੁਪਈਆ, ਦੁਧਾਰੂ ਪਸ਼ੂ ਦਾ ਲੱਖ ਰੁਪਈਆ, ਇਵੇਂ ਜਿਵੇਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਉਹਦੇ ਲਿਹਾਜ਼ ਦੇ ਨਾਲ ਮਤਲਬ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਪਰ ਸਾਨੂੰ ਲੱਗਦਾ ਕਿ ਜਿਵੇਂ ਨਿਰਾਸ਼ਾ ਪਹਿਲਾਂ ਪੱਲੇ ਪਾਈ ਹੈ ਘੜੇ ਮਾਰੀ ਦਾ, ਇਹੋ ਜਿਹਾ ਹਾਲ ਹੀ ਇਹਦੇ ਵਿੱਚ ਹੋਊਗਾ। ਇਸ ਕਰਕੇ ਅੱਜ ਅਸੀਂ ਚੇਤਾਵਨੀ ਪੱਤਰ ਦਿੱਤੇ ਆ, ਮੰਗ ਪੱਤਰ ਨਹੀਂ ਚੇਤਾਵਨੀ ਪੱਤਰ ਹੈ ਕਿ ਤੁਸੀਂ ਇਹਨੂੰ ਵਿਚਾਰੋ, ਲੋਕਾਂ ਨੂੰ ਮੁਆਵਜ਼ਾ ਦਿਓ, ਨਹੀਂ ਫਿਰ ਲੈ ਕੇ ਰਹਾਂਗੇ। ਪ੍ਰਧਾਨ ਸਾਹਿਬ, ਤੁਸੀਂ ਤਹੱਈਆ ਕੀ ਕਰ ਰਹੇ ਹੋ? ਜਿਹੜੇ ਲੋਕਾਂ ਦੀ ਜ਼ਮੀਨ ਆ ਜਿਹੜੀ ਉਹ ਹੜ ਗਈ ਆ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੀ ਕਰ ਰਹੀਆਂ ਨੇ ਉਹਨਾਂ ਲੋਕਾਂ ਦੇ ਲਈ? ਜੇਕਰ ਗੱਲ ਕੀਤੀ ਜਾਵੇ, ਜਿਵੇਂ ਲੱਖਾ ਸਿੰਘ ਸੰਧਾਣਾ ਤੁਹਾਡੇ ਇਲਾਕੇ ਦਾ ਬੰਦਾ ਗਾ, ਉਹ ਉਹਦੇ ਟਰੈਕਟਰ ਲਿਜਾ ਕੇ ਜਿਹੜਾ ਕਿ ਜ਼ਮੀਨਾਂ ਨੂੰ ਪੱਧਰਾ ਕਰ ਰਿਹਾ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ? ਦੇਖੋ, ਇੱਕ ਵਾਰ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਲਿਆਉਂਦੀ ਸੀ, ਉੱਪਰ ਪਾ ਦਿੰਦੀ ਸੀ ਉਹਦੇ। ਤੁਹਾਡੇ ਵਾਂਗੂ ਉਹਨੂੰ ਕਿਸੇ ਨੇ ਪੁੱਛਿਆ ਵੀ ਕੀ ਤੇਰੀ ਚੁੰਝ ਦੇ ਪਾਣੀ ਨਾਲ ਇਹ ਜੰਗਲ ਦੀ ਅੱਗ ਬੁਝ ਜੂਗੀ? ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਨਹੀਂ ਬੁਝਣੀ, ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਰਾਹਤ ਕਾਰਜਾਂ ਦੇ ਵਿੱਚ ਜੁਟੇ, ਅਸੀਂ ਪਨੀਰੀਆਂ ਬੀਜੀਆਂ, ਲੋਕਾਂ ਨੇ ਵਾਧੂ ਕਰਤੀ ਪਨੀਰੀ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਪਹੁੰਚਾਇਆ। ਹੁਣ ਜਿੱਥੇ ਟਰੈਕਟਰਾਂ ਦੀ ਲੋੜ ਆ ਉੱਥੇ ਟਰੈਕਟਰ ਵੀ ਜਾ ਰਹੇ ਆ, ਡੀਜ਼ਲ ਵੀ ਵਿੱਤ ਮੁਤਾਬਕ ਕਰ ਰਹੀਆਂ ਜਥੇਬੰਦੀਆਂ, ਆਪਦਾ ਯੋਗਦਾਨ ਪਾ ਰਹੀਆਂ। ਤੁਸੀਂ ਕਿਹਾ ਕਿ ਅਸੀਂ ਪਨੀਰੀ ਬੀਜੀ, ਕੀ ਲੱਗਦਾ ਵੀ ਹੁਣ ਦੁਬਾਰਾ ਜਿਹੜੇ ਪੰਜਾਬ ਦੇ ਹਾਲਾਤ ਉਸ ਤਰੀਕੇ ਦੇ ਬਣੇ ਹੋਏ ਆ, ਹੜ੍ਹ ਦੁਬਾਰਾ ਆ ਗਏ ਨੇ ਕੁਛ ਏਰੀਆ ਦੇ ਵਿੱਚ, ਇਲਾਕਿਆਂ ਦੇ ਵਿੱਚ ਸਤਲੁਜ ਦੇ ਜਿਹੜੇ ਤੁਸੀਂ ਬੰਨ੍ਹ ਨੇ ਉਹ ਟੁੱਟਣਾ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਫਿਰ ਜਿਹੜੀਆਂ ਪਨੀਰੀਆਂ ਨੇ ਉਹ ਫਿਰ ਹੜਨੀਆਂ ਸ਼ੁਰੂ ਹੋ ਗਈਆਂ ਨੇ? ਅਸੀਂ ਇਹ ਮੰਨ ਕੇ ਬਿਜਾਂਗਾ ਸੀ, ਜਦੋਂ ਪਹਿਲਾਂ ਹੜ੍ਹ ਆਇਆ ਉਦੋਂ ਸਾਉਣ ਦੀ ਸ਼ੁਰੂਆਤ ਸੀ, ਬਾਰਿਸ਼ਾਂ ਤਾਂ ਸ਼ੁਰੂ ਨਹੀਂ ਹੋਈਆਂ ਤੇ ਨਾ ਹੀ ਪੰਜਾਬ 'ਚ ਬਾਰਿਸ਼ਾਂ ਪਈਆਂ। ਸਾਨੂੰ ਪਤਾ ਸੀ ਕਿ ਜੇ ਬਰਸਾਤਾਂ ਦੀ ਰੁੱਤ ਤਾਂ ਪਈ ਹੈ ਤੇ ਇਹ ਮਤਲਬ ਬਰਸਾਤਾਂ ਦੇ ਸ਼ੁਰੂਆਤ ਦੇ ਵਿੱਚ ਹੀ ਹੜ੍ਹ ਆਇਆ। ਇਹ ਹੜ੍ਹ ਅੱਗੇ ਹੋਰ ਵੀ ਵਧਣਗੇ। ਪਹਿਲਾਂ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜਾ ਵੱਡੀ ਪੱਧਰ 'ਤੇ ਪਨੀਰੀਆਂ ਬੀਜਾਂਗੇ, ਇਸੇ ਕਰਕੇ ਬੀਜਾਂਗਾ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਮਰੀ ਦੇ, ਮੁਰਗੀ ਮਰੀ ਦੇ, ਕਿਸੇ ਦੇ ਕੱਦੂ ਦੇ, ਅਸੀਂ ਸਾਰਿਆਂ ਦੇ ਪੈਸੇ ਕਹਿੰਦੇ ਕਿ ਦੇਵਾਂਗੇ। ਕਹਿੰਦੇ ਬਿਨਾਂ ਗਦਾਵਰੀਆਂ ਤੋਂ ਵੀ ਅਸੀਂ ਸ਼ੁਰੂ ਕਰਾਂਗੇ ਉਹ ਪੈਸੇ ਦੇਣੇ, ਐਮਰਜੈਂਸੀ ਤੌਰ ਦੇ ਉੱਪਰ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪੈ ਜਾਣਗੇ। ਬਿਲਕੁਲ ਇਹ ਗੱਲ ਉਹਨਾਂ ਨੇ ਸੱਚੀ ਕਹੀ ਹੈ। ਇਹ ਮੁਰਗੀ ਮਰੀ ਦੇ ਵੀ ਦੇਣਗੇ, ਇਹ ਬੱਕਰੀ ਮਰੀ ਦੀ ਵੀ ਦੇਣਗੇ, ਇਹ ਇਹੋ ਜਿਹਾ ਕੁਛ ਹੋਰ ਕੁੱਤਾ ਮਰੇ ਦੇ ਵੀ ਦੇਣਗੇ। ਨਾ ਇਹਨਾਂ ਨੇ ਫਸਲ ਮਰੀ ਦੇ ਦੇਣੇ ਆ, ਨਾ ਜ਼ਮੀਨ ਰੂੜੀ ਦੇ ਦੇਣੇ ਆ, ਨਾ ਰੇਤ ਪਈ ਦੇ ਦੇਣੇ ਆ। ਸੱਚ ਕਹਿ ਰਿਹਾ ਭਗਵੰਤ ਮਾਨ, ਉਹਦੇ ਮੂੰਹੋਂ ਨਿਕਲ ਰਿਹਾ ਕਿ ਅਸੀਂ ਅੱਖਾਂ ਪੂੰਝਣੀਆਂ ਮੁਰਗੀਆਂ ਦੇ ਪੈਸੇ ਦੇ ਕੇ ਪੂੰਝ ਦਿਆਂਗੇ। ਕਾਂਗਰਸ ਪਾਰਟੀ ਦੇ ਵੱਲੋਂ ਵੀ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ 50,000 ਰੁਪਇਆ 1 ਏਕੜ ਦਾ ਮਿਲਣਾ ਚਾਹੀਦਾ ਹਰ ਇੱਕ ਨੂੰ, ਜਿਹੜਾ ਕਿ ਨੁਕਸਾਨ ਹੋਇਆ ਘਰਾਂ ਦੇ, ਕੋਠਿਆਂ ਦੇ ਪੈਸੇ ਮਿਲਣੇ ਚਾਹੀਦੇ। ਕੱਲ੍ਹ ਜਿਹੜੇ ਸਾਬਕਾ CM ਚੰਨੀ ਸਾਹਿਬ ਵੀ ਭਾਸ਼ਣ ਦੇ ਰਹੇ ਸੀ। ਇਹ ਡਰਾਮੇਬਾਜ਼ੀ ਹੈ ਸਾਰੀਆਂ ਪਾਰਟੀਆਂ ਦੀ। ਹੜ੍ਹ ਕਾਂਗਰਸ ਦੇ ਵੇਲੇ ਵੀ ਆਇਆ, ਹੜ੍ਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਆਇਆ, ਫਸਲਾਂ ਉਦੋਂ ਵੀ ਮਰਦੀਆਂ ਰਹੀਆਂ। ਆਹੀ ਹਾਲ ਜਿਹੋ ਜਿਹਾ ਹੋਣਾ ਇਹੀ ਹਾਲ ਉਦੋਂ ਰਿਹਾ। ਇਹ ਸਿਆਸੀ ਰੋਟੀਆਂ ਸੇਕਦੇ ਆ, ਗੜੇ ਵੀ ਪੈਂਦੇ ਰਹੇ। ਚੰਨੀ ਸਾਹਿਬ ਕਹਿੰਦੇ ਅਸੀਂ ਗੁਲਾਬੀ ਸੁੰਡੀ ਦਾ ਮੁਆਵਜ਼ਾ ਦਿੱਤਾ 17,700 ਰੁਪਈਆ। ਕੀ ਲੱਗਦਾ ਵੀ ਆਇਆ ਤੁਹਾਡੇ ਏਰੀਆ ਦੇ ਵਿੱਚ? ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ। ਜਿਹੜੀ ਸੱਚਾਈ ਹੈ ਉਹ ਸੱਚਾਈ ਰਹੂਗੀ। ਕੁਛ ਏਰੀਏ ਦੇ ਵਿੱਚ ਥੋੜ੍ਹਾ ਦਿੱਤਾ ਹੈ, ਜਿਵੇਂ ਅਸੀਂ ਲੜ ਕੇ ਲੈ ਲਿਆ, ਉਦੋਂ ਲੋਕ ਕਾਫੀ ਇਹਦੇ 'ਤੇ ਲੜੇ ਆ। ਉਦੋਂ ਮਿਲਿਆ ਇੱਕ ਵਾਰ ਇਹ 17,500 ਰੁਪਈਆ। ਇਹ ਨਹੀਂ ਕਿ ਟੋਟਲ ਨੂੰ ਮਿਲ ਗਿਆ, ਕੁਛ ਇਹੋ ਜਿਹਿਆਂ ਨੂੰ ਮਿਲ ਗਿਆ ਜਿਨ੍ਹਾਂ ਦੀ ਸੁੰਡੀ ਨਹੀਂ ਸੀ ਪਈ, ਕੁਛ ਉਹਨਾਂ ਨੂੰ ਮਿਲ ਗਿਆ ਜਿਨ੍ਹਾਂ ਦੀ ਪਈ ਸੀ। ਅਤੇ ਇਹ ਠੀਕ ਹੈ। ਭਗਵੰਤ ਮਾਨ ਦੀ ਗੱਲ ਗਲਤ ਹੈ ਜਿਹੜਾ ਕਹਿੰਦਾ ਕਿ ਸਭ ਤੋਂ ਵੱਧ 12,500 ਕਿੱਲੇ ਦਾ ਅਸੀਂ ਦੇ ਰਹੇ ਹਾਂ। ਇਹ ਸਾਬਤ ਕਰਦੀ ਆ ਉਹਦੀ ਮਤਲਬ ਚੰਨੀ ਵਾਲੀ ਗੱਲ ਕਿ ਉਦੋਂ ਪਹਿਲਾਂ 17,500 ਵੀ ਮਿਲਿਆ। ਤੁਹਾਡੇ ਝੰਡੇ 'ਚ ਡੰਡਾ ਰਹਿੰਦਾ ਹੀ ਆ ਹਮੇਸ਼ਾ ਹੀ, ਤੁਸੀਂ ਚੱਕੀ ਰੱਖਦੇ? ਡੰਡਾ ਪਾਉਣ ਲਈ ਆਏ ਆ। ਇਹ ਚੇਤਾਵਨੀ ਪੱਤਰ ਇਸੇ ਕਰਕੇ ਦਿੱਤਿਆ ਕਿ ਤਿਆਰ ਰਹੋ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਰਾਮਪੁਰਾ ਫੂਲ ਹਲਕੇ ਤੋਂ ਕਰ ਰਹੇ ਸੀ। ਸਾਡੇ ਨਾਲ ਮੌਜੂਦ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਤਾਂ ਇਸੇ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਲਾਕਿਆਂ ਦੇ ਵਿੱਚ ਗੜਿਆਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਹੜੇ ਇਲਾਕਿਆਂ ਦੇ ਵਿੱਚ ਗੁਲਾਬੀ ਸੁੰਡੀ ਦੀ ਮਾਰ ਪਈ। ਬਾਬਾ ਕੁਛ ਕਹਿਣਾ ਮੈਂ ਜਿਹੜਾ ਤੁਸੀਂ, ਮੈਂ ਹਰਨੇਕ ਸਿੰਘ ਆਲੀ ਕੇ
ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਹਾਂ ਜਿਹੜੇ ਕਾਂਗਰਸ ਦੀ ਤੁਸੀਂ ਗੱਲ ਕਰੀ ਹੈ ਨਾ ਵੀ ਇੰਨਾ ਮੁਆਵਜ਼ਾ ਦੇਣਾ ਚਾਹੀਦਾ, ਇੰਨਾ ਚੰਨੀ ਸਾਹਿਬ ਜਾਂ ਹੋਰ 2019 ਦੇ ਵਿੱਚ ਸਾਡੇ ਇੱਥੇ ਗੜੇ ਪਏ ਆ ਆਲੀ ਕੇ ਬੁੱਗਰ ਚੋਟੀਆਂ ਦਰਾਜ ਢਿੱਲਵਾਂ ਤੱਕ। 2019 ਦੇ ਵਿੱਚ ਮਾਲ ਮੰਤਰੀ ਸੀ ਕਾਂਗੜ ਸਾਹਿਬ। ਇੱਕ ਨਵਾਂ ਪੈਸਾ ਨਹੀਂ ਸਾਨੂੰ ਮਿਲਿਆ। ਧਿਆਨ ਇੱਧਰ, ਨਵਾਂ ਪੈਸਾ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਇੱਥੋਂ ਝੋਨਾ ਰਾਮਪੁਰੇ ਦੀ ਲੇਬਰ, ਤਪੇ ਦੀ ਲੇਬਰ ਇੰਨਾ ਬਾਣਾਂ ਦੇ ਵਿੱਚ ਚੜਿਆ ਵਾ। ਪੰਡਾਂ ਦੀਆਂ ਪੰਡਾਂ ਰੋਜ਼ਾਨਾ ਮਹੀਨਾ ਖੂੰਜਦੀਆਂ ਰਹੀਆਂ। ਅਸੀਂ ਬਥੇਰਾ ਜ਼ੋਰ ਲਾਇਆ ਕਾਂਗੜ ਸਾਹਿਬ ਨੂੰ, ਬਥੇਰਾ ਘੇਰਦੇ ਰਹੇ, ਇੱਕ ਆਨਾ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਸਰਕਾਰਾਂ ਭਰਾਵੋ ਸਾਰੀ ਇਹ ਜਿਹਾ ਹਾਲ ਹੈ, ਬਿਆਨਬਾਜ਼ੀ ਚੱਲੀ ਜਾਂਦੀ ਹੈ ਅਤੇ ਲੋਕਾਂ ਨੂੰ ਟਾਲ ਮਟੋਲੇ ਕਰੀ ਜਾਂਦੇ ਆ। ਦੇਣਾ ਲੈਣਾ ਇਹਨਾਂ ਨੇ ਕੁਛ ਨਹੀਂ ਹੈ। ਜੇ ਦੇਣਾ ਲੈਣਾ ਹੁੰਦਾ ਤਾਂ ਮਤਲਬ ਪਹਿਲਾਂ ਇੰਤਜ਼ਾਮ ਕਰਦੇ, ਕੋਈ ਧੁੱਸੀ ਬੰਨ੍ਹ ਤਕੜਾ ਕਰਦੇ, ਕੋਈ ਡਰੇਨਾਂ ਭਰਦੇ, ਕੋਈ ਸੂਏ ਤਕੜੇ ਕਰਦੇ। ਜੇ ਸੂਇਆਂ 'ਚ ਪੂਰਾ ਪਾਣੀ, ਅਸੀਂ ਕਹਿੰਦੇ ਜੀ ਪੂਰਾ ਪਾਣੀ ਦਿਓ, ਟੇਲਾਂ 'ਤੇ ਪਾਣੀ ਜਾਣਾ ਚਾਹੀਦਾ। ਜੇ ਪੂਰਾ ਪਾਣੀ ਸੂਏ 'ਚ ਜਾਊ ਫੇਰ ਹੀ ਟੇਲਾਂ 'ਤੇ ਜਾਊ, ਜਦੋਂ ਪੂਰਾ ਛੱਡਦਾ ਉਹ ਟੁੱਟ ਜਾਂਦਾ। ਉਹ ਤਾਂ ਕਹਿੰਦੇ ਅਸੀਂ ਟੇਲਾਂ ਤੱਕ ਪਹੁੰਚਦਾ ਕਰਾਂਗੇ। ਰਾਜਸਥਾਨ 'ਚ ਬਿਆਨ ਦੇ ਕੇ ਆਏ ਆ, ਰਾਜਸਥਾਨ 'ਚ ਮੁੱਖ ਮੰਤਰੀ ਬਿਆਨ ਉਹ ਜਿਹੜਾ ਸੂਆ ਟੁੱਟ ਜਾਂਦਾ ਉਹ ਸਾਨੂੰ ਹੀ ਬੰਦ ਕਰਨਾ ਪੈਂਦਾ। ਕੋਈ ਬੰਦ ਕਰਨ ਵਾਲਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਦਿੰਦੇ ਉਹਦਾ। ਤਾਂ ਮਤਲਬ ਅਸੀਂ ਆਪ ਦਾ ਬੰਦ ਕਰ ਲਈਏ, ਬਚਾ ਲਈਏ, ਨਹੀਂ ਤਾਂ ਫਿਰ ਰੁੜ ਗਏ। ਇਹ ਚੀਜ਼ਾਂ ਇਹ ਤਾਂ ਸਰਕਾਰਾਂ ਦੀਆਂ ਭਰਾਵੋ ਪਾਲਸੀਆਂ। ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰ ਦੀ ਵੀ ਘਾਟ ਮੰਨਦੇ ਹੋ, ਜਿਹੜੇ ਬੰਨਾਂ ਦੇ ਨਾਲੋਂ ਖੁਰਚ ਕੇ ਜ਼ਮੀਨ ਆ ਜਿਹੜੀ ਰਲਾਈ ਜਾਂਦੇ ਆ। ਇਹ ਪ੍ਰਾਪੇਖੰਡ ਹੈ, ਬਿਲਕੁਲ ਨਹੀਂ, ਇਹ ਗਲਤ ਹੈ। ਨਿਸ਼ਾਨਦੇਹੀ ਵੀ ਲਵੇ ਸਰਕਾਰ, ਡੰਡੇ ਨਾਲ ਛਡਾਵੇ। ਕਿਉਂਕਿ ਬੜੇ ਵੱਡੇ ਪੱਤਰਕਾਰਾਂ ਨੇ ਇਹ ਬਿਆਨ ਕਰਤੇ, ਕਹਿੰਦੇ ਕਿ ਜਿਹੜੇ ਕਹਿੰਦੇ ਕਿ ਜ਼ਮੀਨਾਂ ਨੇ ਉਹ ਤਾਂ ਦਰਿਆ ਦੀਆਂ, ਅਸੀਂ ਦਰਿਆ ਦਾ ਏਰੀਆ ਪਾਈ ਬੈਠੇ ਸੀ। ਇਹਨਾਂ ਨੇ ਮੁਹਿੰਮ ਚਲਾਈ ਹੈ ਵੀ ਇਹ ਨਜਾਇਜ਼ ਕਬਜ਼ੇ ਛਡਾਈਏ। ਉਹ ਡਰੇਨਾਂ ਦੇ ਛਡਾ ਲੈਣ, ਸੂਇਆਂ ਦੇ ਛਡਾ ਲੈਣ, ਕਸੀਆਂ ਦੇ ਛਡਾਉਣ, ਉਹਨਾਂ ਨੂੰ ਤਕੜਾ ਕਰਨ। ਨਾਲੇ ਲੋਕਾਂ ਨੂੰ ਸੁਣਾਉਣ ਭਾਈ ਤੁਹਾਡੀ ਖਾਤਰ ਹੀ ਹੈ ਇਹ ਜਿਹੜਾ ਡਰੇਨ ਅਸੀਂ ਚੌੜੀ ਕਰਨੀ ਹੈ, ਪੱਟਣੀ ਹੈ, ਤੁਹਾਡਾ ਭਲਾ ਹੈ। ਉੱਥੇ ਅਸੀਂ ਕਿਉਂ ਰੌਲਾ ਪਾਵਾਂਗੇ? ਇਹ ਗੱਲ ਹੈ। ਫਿਰ ਤੁਸੀਂ ਝੰਡੇ ਚੱਕ ਕੇ ਬਹਿ ਜਾਂਦੇ ਹੋ। ਝੰਡੇ ਬਿਲਕੁਲ ਨਹੀਂ ਬੰਦੇ। ਜਿਹੜੀ ਸਹੀ ਚੀਜ਼ ਉਹਦੇ 'ਤੇ ਨਹੀਂ ਬਹਿੰਦੇ। ਕੁਛ ਹੋ ਸਕਦੇ ਆ ਗਲਤ ਦੁਨੀਆ ਨਾਲ ਉਹ ਕਰ ਸਕਦੀਆਂ, ਅਸੀਂ ਤਾਂ ਨਹੀਂ ਕਰਨਾ ਇਸ ਗੱਲ ਦੇ। ਸਾਡਾ ਜਿਹੜਾ ਅਸੀਂ ਕਾਮਰੇਡਾਂ ਦੀਆਂ ਜਥੇਬੰਦੀਆਂ, ਅਸੀਂ ਸੂਝਵਾਨ ਬੰਦੇ ਹਾਂ, ਅਸੀਂ ਸਮਝਦੇ ਹਾਂ ਵੀ ਇਹ ਗੱਲ ਫਾਇਦੇਮੰਦ ਹੈ, ਇਹਦੇ 'ਤੇ ਨਹੀਂ ਰੌਲਾ ਪਾਉਣਾ ਚਾਹੀਦਾ। ਕਹਿੰਦੇ ਕਾਮਰੇਡ ਅੱਜ ਤੱਕ ਇਹੀ ਰੌਲਾ ਪਾਉਂਦੇ ਰਹੇ ਵੀ ਭਾਈ ਤੁਹਾਨੂੰ ਫੋਕਾ ਪਾਣੀ ਦਿੱਤਾ ਜਾ ਰਿਹਾ, ਬਿਜਲੀ ਕੱਢ ਲੈਂਦੇ ਆ ਪਾਣੀ 'ਚੋਂ। ਰੌਲਾ ਪੈਂਦਾ ਰਿਹਾ, ਇਹ ਨਾਟਕ ਹੁੰਦੇ ਰਹੇ। ਇਹਦੇ ਤਾਂ ਦੂਜਿਆਂ ਦੀਆਂ ਵਿਰੋਧੀਆਂ ਦੀਆਂ ਗੱਲਾਂ। ਐਡੇ ਕਮਲੇ ਆ ਅਸੀਂ ਵੀ ਐਂ ਗੱਲ ਕਰਾਂਗੇ? ਨਹੀਂ, ਕਾਮਰੇਡਾਂ ਨੇ ਪਾਇਆ ਸੀ ਰੌਲਾ, ਨਾਟਕ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਗਲਤ ਹੈ ਇਹ, ਗਲਤ ਹੈ, ਜਮਾਂ ਗਲਤ ਹੈ ਇਹ ਤਾਂ ਐਵੇਂ ਪ੍ਰਾਪੇਖੰਡ ਵਿਰੋਧੀਆਂ ਕਰਦੀ ਹੁੰਦੇ ਆ। ਪ੍ਰਾਪੇਖੰਡ ਗਾਲਾਂ ਵੀ ਕੱਢਦੇ ਰਹੇ ਕਾਮਰੇਡਾਂ ਨੂੰ। ਇਹ ਤੁਹਾਡੇ ਗੁਰਦੁਆਰੇ ਢਾਹ ਦੇਣਗੇ, ਡੇਰੇ ਢਾਹ ਦੇਣਗੇ, ਇੱਥੋਂ ਤੱਕ ਵੀ ਗਏ। ਕਾਮਰੇਡ ਕਹਿੰਦੇ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ ਹੁੰਦੇ। ਨਹੀਂ ਮੰਨਦੇ ਆ, ਸਾਰਾ ਕੁਝ ਮੰਨਦੇ ਆ, ਕੁੱਲ ਬੰਦਾ ਮੰਨਦਾ। ਸਾਡੇ ਤਾਂ ਕਿੰਨੇ ਅੰਮ੍ਰਿਤਧਾਰੀ ਸੀਗੇ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸਾਡਾ ਯੋਗਦਾਨ ਹੈ ਕਾਮਰੇਡਾਂ ਦਾ। ਸੈਫੂਦੀਨ ਕਿਚਲੂ ਵਰਗੇ ਜਿਹੜੇ ਸਾਡੇ ਕਾਮਰੇਡ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ, ਜੇਲ੍ਹਾਂ ਕੱਟੀਆਂ। ਹਾਂ, ਕੋਈ ਕਾਮਰੇਡਾਂ ਦਾ ਹਰ ਖੇਤਰ ਦੇ ਵਿੱਚ ਆਜ਼ਾਦੀ ਦੇ ਵਿੱਚ ਲੱਗਦਾ ਨਹੀਂ ਆ ਵੀ ਵੰਡੀਆਂ ਪੈ ਗਈਆਂ। ਸਿੱਖ ਕਾਮਰੇਡ, ਹਿੰਦੂ, ਈਸਾਈ, ਮੁਸਲਮਾਨ ਵੰਡੀਆਂ ਪਈਆਂ, ਲੱਗਦਾ ਨਹੀਂ ਹੈਗਾ ਇਹ ਤਾਂ ਵੰਡੀਆਂ। ਦੇਖੋ ਜਿਹੜਾ ਹਿੰਦੁਸਤਾਨ ਹੈ ਬਹੁਤ ਧਰਮੀ ਦੇਸ਼ ਹੈ। ਹਰੇਕ ਧਰਮ ਇੱਥੇ ਰਹਿੰਦਾ ਹੈਗਾ, ਹਰੇਕ ਧਰਮ ਵੱਸਦਾ ਹੈਗਾ। ਇਹਨਾਂ ਨੂੰ ਵਰਤਣ ਵਾਸਤੇ ਜਿਹੜੇ ਰਾਜਨੀਤੀਵਾਨ ਲੋਕ ਹੈ ਉਹ ਵਰਤ ਰਹੇ ਆਪਦੀ ਰਾਜਨੀਤੀ ਬਾਰੇ, ਜਿਵੇਂ ਹੁਣ ਹੋ ਰਿਹਾ। ਲੋਕ ਨਹੀਂ ਲੜਦੇ, ਲੋਕਾਂ ਨੂੰ ਲੜਾਇਆ ਜਾ ਰਿਹਾ। ਲੋਕ ਲੜਦੇ ਨਹੀਂ ਹਨ, ਬਿਲਕੁਲ ਨਹੀਂ ਲੜਦੇ। 47 ਵੇਲੇ ਉਹੀ ਮੁਸਲਮਾਨ ਸਾਂਝੇ ਕੰਮ ਕਰਦੇ ਸੀ, ਸਾਂਝੀਆਂ ਬਿੜੀਆਂ ਸੀ, ਸਾਰੇ ਹਲ ਵਾਹੁੰਦੇ ਸੀ, ਘੁੰਮ ਕਰਦੇ, ਗੋਡੀਆਂ ਕਰਦੇ ਸੀ। ਅਤੇ ਉਹ ਜਿਹੜੇ ਫਿਰਕੂ ਲੀਡਰ ਸੀਗੇ ਉਹਨਾਂ ਨੇ ਜ਼ਹਿਰ ਘੋਲਤੀ ਅਤੇ ਉਹਦੀ ਮਾਰਨੇ ਸ਼ੁਰੂ ਕਰਤੇ। ਇਕੱਠੇ ਰਹਿੰਦੇ ਬੇਰੀ ਬੜੀ। ਮਾਰੇ ਕਿਉਂ ਗਏ? ਗੱਲ ਤਾਂ ਇਹ ਹੈ ਵੀ ਮਾਰੇ ਕਿਉਂ ਗਏ? ਭਾਈਚਾਰਾ ਸੀ ਜਿਹੜਾ ਉਹ ਕਿਉਂ ਤੋੜਿਆ ਗਿਆ? ਜਿਹੜੀ ਫਿਰਕੂ ਲਹਿਰ ਹੈ ਉਹ ਨਹੀਂ ਭਾਈਚਾਰਾ ਛੱਡਦੀ। ਹੁਣ ਕਿੱਧਰ ਗਿਆ ਭਾਈਚਾਰਾ? ਅੱਜ ਕਾਮਰੇਡ ਚਾਹੁੰਦੇ ਆ ਲਹਿੰਦੇ ਪੰਜਾਬ 'ਚ ਜਾਇਆ ਜਾਵੇ, ਲਹਿੰਦੇ ਪੰਜਾਬ ਵਾਲੇ ਚੜ੍ਹਦੇ ਚਾਹੁੰਦੇ ਆ। ਆਸ਼ਾ ਕਹਿੰਦੇ ਹੱਦ ਚੱਕੀ ਜਾਵੇ, ਇੱਕ ਹੋਵੇ ਹਿੰਦੁਸਤਾਨ। ਉਹ ਕਰਿਆ ਨਹੀਂ ਰੂਸ ਨੇ, ਸੋਵੀਅਤ ਸੰਘ ਬਣਿਆ ਨਹੀਂ। ਉਹ ਕਾਮਰੇਡ ਦਾ ਹੀ ਸੋਚ ਸੀ, ਜਿਹੜੇ ਸਾਰੇ ਛੋਟੇ